गल करिए तो जेहड़ा इहदा ग्रीन ते येलो कलर दे विच जिहड़ी दी डिजाइनिंग आ 1998 तो लैके हुण 2023 तक जिहड़ा एवें आउंदी आई हैगी। ये देखो सेलीब्रेटिंग 25 ईयरस इन इंडिया, ठीक है, इंडिया दे विच इहनूं 25 साल हो गए आ। तो जिहड़ा इहदा कलर आ जिहड़ा बहुत ही सोहना लगता, तुहानूं पता जॉन डीयर दा कलर बहुत ही सोहना लगता। तो इत्थे जॉन डीयर 5310 तो एक यह 57 हाउस पावर का ट्रैक्टर आ, 57 एच पी का ट्रैक्टर आ। तो एक जिवें डिजाइन दे विच काफ़ी फर्क पाया। तो जिहड़ा आपां ए एयर वेंटीलेशन आ जिहड़ी भी इंजन दे सिस्टम दे विच सारे इहदी बॉडी दे विच जिहड़ी ज़्यादा हुंदी रहे, ठीक है। तो इहदा मतलब ना भी एयर वेंटीलेशन भी इहदा इंजन वड्डे हुंदे ने ना भी जिहड़ी गर्म हवा हुंदी आ हीट वाली हवा हुंदी आ भी इहदे विचों निकलदी रहे, जिहड़ियां पंजाबी दे विच जिवें कह दईए जिहड़ियां जालियां लाईआं हुंदियां प्लास्टिक दीआं, तो इन्हां दे विचों आ जिहड़ी गर्म हवा निकलदी रहिंदी आ ते जिहदा करके इंजन ठंडा रहिंदा। मैं तुहानूं इधर भी दिखाउणा, इस तरह इधर भी चार जालियां जिहड़ियां लगियां होईआं ने, आ सब तों वड्डी, ठीक है जी, उदों छोटी उदों छोटी उदों छोटी, मैं इस तरह। तो आप जिमें इधर स्टार्टिंग तो इधर देखिए आप गलबात है तो जी यदि लाइटा के आसे पासों क्रोम फिनिशिंग दे नाल इस तरह इतों तक ये कवर किया होया। तो इस तरह दोनों सेम लाइटा दूरों आप देखिए तो इस तरह अपन लगन गियाँ। तो इधर आ गया जी जॉन डीयर का लोगो आ गया सामने तो, ठीक है। तो ये देख सको तो जे जिहड़ा इहदा बंपर है ये असैसरी दे विच जे आउंदा होया तो तुहानूं जिहड़े शोरूम वाले दे देणगे, जे असैसरी दे विच ना आउंदा होया तो वह नहीं देणगे, ठीक है। जरूरी नहीं हैगा वी इहदे नाल बंपर तुहानूं मिलूगा ही। हुण चुभरो आपां गल करिए जिहड़ा इहदे इंजन दीआं गल्लां बातां करिए, जिहड़ियां मेन गल्लां बातां आपणीआं करन वालीआं ने। तो जिहड़ा इहदा इंजन दी सीसी दी गल करिए, 2900 CC दा इंजन आ इहदा, 2900 CC दा इंजन आ गया इहदा, 2100 चक्करां दे उत्ते आपां नूं 57 हाउस पावर यह पैदा कर दिंदा। भी जिवें आपां पंजाबी च इक होर गल भी करिए है ना भी 2100 चक्करां दे विच विच भी जिहड़ी उहदी PTO पावर दे चक्कर हुंदे जिहड़े PTO दे चक्कर हुंदे आ भी 540 चक्कर उह पूरे कर दिंदा इह, ठीक है। आपां इह गल भी आपां जिवें कह सकदे आ, आपां चलो PTO तों भी पिछे जावांगे, आपां इह गल भी इहदे नाल आउंदी आ भी 2100 भी जिहड़ी इहदे PTO दे चक्कर आ ना तो वह भी 2100 RPM से पूरे कर दिता जेडे 540 चक्कर ये होंगे ने। तो ये गलबात यदि हैगी जी। आप इंजन की टेक्नोलॉजी की गल करिए, मैं तुम्हें ना जो बोनट है ये चक के चंगी तरह समझा यदि गलबात, इस तरह इनू चाबी घुमाओ ये आ चक्या गया एक हथ ना, जिम्मे मैं तुम्हें चक के दिखाया ना आई सौखा ही चक्या जाता। तो जेडे ये आ दोने हाइड्रोलिक जैक ने जेडे राइट एंड लैफ्ट दोने हाइड्रोलिक जैक ने ये जो लगे हुए ने आसानी नाल ही इस तरह ये उपर बोनट जो चक्या गया। तो इधरों बोनट से इधर मारो निगा, इधर लाइट वाला सिस्टम आ गया, ठीक है जी। तो इधर जाली वगैरह लगी हैगी जी अपने इंजन की रेडिएटर की सेफ्टी लई। तो यदा हूँ आप इधर आ गए इंजन के सैलेंसर को आ गए। तो जो जॉन डीयर का सैलेंसर आए तो लंबे समय तो देख ही रहे हो है ना, इस शेप च ही आता है, इको जी शेप च ही आता है, ठीक है, इको जी पैप के बनया हों गा। तो जिहड़ा कि यह बड़ा साइलेंट सलेंसर हुंदा जॉन डीयर, तो वैसे पहला तो ही साइलेंट आपां मानदे आ भी जॉन डीयर एक ट्रैक्टर इहो जिहा भी जिहड़ा सब तो पहला साइलेंट आपां नूं शो होण लग्गिया। इहदी आपां फुल फॉर्म की गल करिए, इहनूं कहिंदे कॉमन रेल डायरैक्ट इंजैक्शन, कॉमन रेल डायरैक्ट इंजैक्शन, ठीक है। इहदे लग्गिया होया ईजीअर भी मतलब इहदे विच जिहड़ी एक आ पाइप आउंदी है इंजन दे विचों, ठीक है, ये पाइप इंजन दे विचों जदों आउंदी है इहदा धुएं वाली पाइप है, ये तो धुआं आउंदा इधर ईजीअर च, ठीक है। तो एक आ पैप जी तुम देखी जाते हो ना ये कूलेंट वाली आ पैप, इधरों वाटर बॉक्स के कूलेंट वाली पैप ये आ गई, मतलब ये कूलेंट आ गया, ठीक है। तो ये भी धूं ठंडा हो के कूलेंट की मदद के नाल इधर इधर दी जा के ये ढोलकी के जा वड़दा, ठीक है, ये जी लाई हुई है ये जो जा वड़दा इतने आ कि खत्म हो जाता। तो जिहड़ा कि बड़ा जहरीला धुआं हुंदा गा वह बाहर निकल जाता सिलेंसर बेच दी, ठीक है। तो बाकी जिहड़ा धुआं हुंदा गा नॉर्मल धुआं इंजन के बिच ही खत्म हो जाता, वह बस पंजाबी दे विच इहदा मतलब यही आ, बड़ा कुछ उलझन की तुहानूं लोड़ नहीं हैगी। तो एक आदि टर्बो लग्या होया, ठीक है, टर्बो भी इहदी हैल्प करदा, ठीक है, टर्बो की हैल्प करदा, इहदी पावर भी वध गई ट्रैक्टर की, तो जिहदे करके जिहड़ा पोल्यूशन आ उह 99.9% जिहड़ा 99% जिहड़ा पोल्यूशन वह खत्म हो गया। एक टर्बो नाल आ पाइप कनैक्ट हुई हुई है, ठीक है, ये टर्बो नाल पाइप कनैक्ट हुई हुई है भी जिहड़ा टर्बो की हैल्प दे नाल इंटरकूलर आ जिहड़ा ये इंजन नूं ठंडा रखदा, ठीक है, इंटरकूलर आ गया।
एक छोटा जहा भी हैगा इधर देखो आ हैगा, ये डीजल नू ठंडा रखता। यदि एक बड़ी बड़ी खासियत आ जिहड़ा के ट्रैक्टर आ अपना ठंडा रहिंदा, इहनू आपां किन्ना ही मर्जी अपनी जमीन च दब्बी फिर गए ट्रैक्टर ने ठंडा ही रहना। ये देखो आ गई इधर पैप लगी हुई, ठीक है जी, उधरों टर्बो तो इंटरकूलर के पैप आ गई, आ पैप आ गई, आ देखो आ टर्बो तो पैप आ गई इधर इंटरकूलर के, ठीक है। तो फिर इधर दूजे पास्यों इधर ब्रेक वाले पास्यों आ गई पैप, यही इंटरकूलर के आ जाती है पैप इंजन च जा बड़ी सीधी, ठीक है। देखो ऐटोमैटिकली जिहड़ा इंजन नूं इहने इंटरकूलर ने ठंडा ही रखना, ठीक है। तो एक जी आ पैप जिहड़ी कनैक्ट हो गई ये सीधी जाती है एयर क्लीनर च, इहदा ड्राई है जिहड़ा सुक्का एयर क्लीनर आ तेल वाला नहीं हैगा, जिहदा करके इंजन की लाइफ 4-5 साल ऐटोमैटिक वध गई। इहदे आ गई जी एक साइड की बैटरी, एक साइड कंपनी की बैटरी है जिहड़ी बड़े ट्रैक्टर कारां दे विच आउंदी, जिहड़ी बहुत फेमस कंपनी हैगी। आए है गए चोबरों डीजल फिल्टर, आपां हुण इधर आ गए हाँ, ਆਪਾਂ ਇੱਧਰ ਆ ਗਏ ਤੁਹਾਨੂੰ ਹੈ ਨਾ ਇਹ ਚੀਜ਼ ਦੱਸ ਕੇ ਨਾ ਇੰਟਰਕੂਲਰ ਦੱਸ ਕੇ ਆਪਾਂ ਇੱਧਰ ਆ ਗਏ, ਫਿਰ ਇਹ ਦੱਸਣ ਵਾਲਾ ਤੁਹਾਨੂੰ ਰਹਿ ਗਿਆ ਸੀ ਇਹ ਡੀਜ਼ਲ ਫਿਲਟਰ ਆ ਗਏ ਅਤੇ ਇਹਦਾ ਪੰਪ ਆ ਗਿਆ। ਜਦੋਂ ਤੁਹਾਡੇ ਟਰੈਕਟਰ ਦੇ ਵਿੱਚ ਡੀਜ਼ਲ ਘੱਟ ਗਿਆ, ਮੰਨ ਲਾ ਡੀਜ਼ਲ ਅੱਧਾ ਲੀਟਰ ਰਹਿ ਗਿਆ ਜਾਂ ਡੀਜ਼ਲ ਜਮੀ ਮੁੱਕ ਗਿਆ, ਉਦੋਂ ਟਰੈਕਟਰ ਤੁਹਾਡਾ ਹਵਾ ਲੈ ਜੂਗਾ, ਤੁਸੀਂ ਤੁਹਾਨੂੰ ਬਾਹਲੀ ਉਲਝਣ ਦੀ ਲੋੜ ਨਹੀਂ, ਫਿਕਰ ਕਰਨ ਦੀ ਲੋੜ ਨਹੀਂ। ਜਦੋਂ ਹਵਾ ਲੈ ਗਿਆ ਪਹਿਲਾਂ ਤਾਂ ਇਹਦਾ ਜਿਹੜਾ ਪਲੱਗ ਲੱਗੇ ਹੋਇਆ ਸੈਂਸਰ ਲੱਗੇ ਹੋਇਆ ਤੁਹਾਨੂੰ ਇੱਥੇ ਮੀਟਰ ਦੇ ਵਿੱਚ ਤੁਹਾਨੂੰ ਸ਼ੋਅ ਹੋ ਜੂਗਾ ਵੀ ਟਰੈਕਟਰ ਹਵਾ ਲੈ ਗਿਆ, ਅਤੇ ਜਦੋਂ ਹਵਾ ਲੈ ਗਿਆ ਇਹਨੂੰ ਨਟ ਨੂੰ ਢਿੱਲਾ ਕਰਿਓ, ਆਹ ਪੰਪ ਮਾਰਿਓ ਇੱਥੋਂ ਆਏ ਹਵਾ ਨਿਕਲ ਜੂਗੀ, ਨਟ ਨੂੰ ਕਸਿਓ, ਡੀਜ਼ਲ ਪਾਇਓ, ਸੈਲਫ ਮਾਰਿਓ, ਬੇਫਿਕਰ ਹੋ ਕੇ ਟਰੈਕਟਰ ਸਟਾਰਟ ਹੋ ਜੂਗਾ। ਇਹ ਗੱਲਬਾਤ ਹੈ ਜੀ, ਕਿ ਜਿਹੜੇ ਸਾਰੇ ਸੈਂਸਰ ਲੱਗੇ ਹੋਏ ਨੇ ਇਹ ਤੁਹਾਨੂੰ ਇਹ ਹੈਲਪ ਦਾ ਕਰਦੇ ਨੇ, ਇੱਥੇ ਸਾਰਿਆਂ ਦੇ ਇਹਨਾਂ ਦੇ ਲੋਗੋ ਸ਼ੋਅ ਹੋ ਜਾਂਦੇ ਨੇ, ਜਿਹੜੀ ਵੀ ਕੋਈ ਪ੍ਰੋਬਲਮ ਆਉਂਦੀ ਹੈਗੀ ਸਾਰਾ ਕੁਝ ਤੁਹਾਨੂੰ ਉੱਥੇ ਸ਼ੋਅ ਹੋ ਜਾਂਦਾ। ਟੋਟਲ ਚੀਜ਼ ਦੇ ਇਹਦੇ ਸੈਂਸਰ ਲੱਗੇ ਹੋਏ ਨੇ, ਇੱਕ ਜਿਹੜਾ ਤੁਹਾਨੂੰ ਆਹੀ ਫਿਲਟਰਾਂ ਦੇ ਨਾਲ ਆਹ ਸੈਂਸਰ ਦਿਸ ਰਿਹਾ ਨਾ, ਇਹ ਮੁਗਲੈਲ ਵਾਲਾ ਸੈਂਸਰ ਆ, ਵੀ ਆਪਾਂ ਕਹਿੰਦੇ ਮੁਗਲੈਲ ਚੱਕਣ ਲੱਗ ਗਿਆ ਟਰੈਕਟਰ ਹੈ। ਕੋਈ ਇੰਜਨ ਦੇ ਵਿੱਚ ਜਦੋਂ ਕੋਈ ਪ੍ਰੋਬਲਮ ਆਉਂਦੀ ਆ ਟਰੈਕਟਰ ਉਦੋਂ ਹੀ ਮੁਗਲੈਲ ਚੱਕਣ ਲੱਗ ਜਾਂਦਾ ਨਾ, ਉਦੋਂ ਇਸ ਸੈਂਸਰ ਦੀ ਮਦਦ ਦੇ ਨਾਲ ਤੁਹਾਨੂੰ ਅੱਗੇ ਟਰੈਕਟਰ ਦੇ ਮੀਟਰ ਦੇ ਵਿੱਚ ਬੱਤੀ ਜਗ ਪਊਗੀ, ਤੁਹਾਨੂੰ ਬਸ ਪਤਾ ਲੱਗ ਜੂਗਾ, ਠੀਕ ਹੈ। ਆਪਣੇ ਨੋਰਮਲ ਆਪਣੇ ਆਮ ਦੇਸੀ ਬੰਦੇ ਨੂੰ ਵੀ ਅਨਪੜ੍ਹ ਬੰਦੇ ਨੂੰ ਵੀ ਪਤਾ ਲੱਗ ਜੂ ਵੀ ਹਾਂ ਟਰੈਕਟਰ ਦੇ ਜਿਹੜਾ ਮੁਗਲੈਲ ਵਾਲਾ ਲੋਗੋ ਆ ਉਹ ਜਗਣ ਲੱਗ ਗਿਆ ਇੱਥੇ। ਲਓ ਚੋਬਰੋ ਇੱਧਰਲੇ ਪਾਸੋਂ ਉਮੀਦ ਆ ਤੁਹਾਨੂੰ ਸਾਰੀ ਗੱਲ ਸਮਝ ਲੱਗ ਗਈ ਹੋਊਗੀ। ਅਤੇ ਇਹ ਆਪਣੇ ਦਾ ਰੇਡੀਏਟਰ ਆ ਗਿਆ, ਠੀਕ ਹੈ, ਅਤੇ ਇੱਕ ਇਹਦੇ ਨਾਲ ਮੂਹਰੇ ਜਾਲੀ ਦਿੱਤੀ ਹੋਈ ਆ ਟਰੈਕਟਰ ਦੇ, ਐਂ ਨਿਕਲ ਜਾਂਦੀ ਆ ਇਹ, ਅਤੇ ਕੋਈ ਵੀ ਕੋਈ ਮੂਹਰੇ ਕਚਰਾ ਅੜਦਾ ਕੁਛ ਵੀ ਆਪਾਂ ਜਾਲੀ ਨੂੰ ਐਂ ਕੱਢ ਕੇ ਝਾੜ ਸਕਦੇ ਹਾਂ ਐਂ ਆਸਾਨੀ ਨਾਲ। ਆ ਜਿਵੇਂ ਮੈਂ ਹੁਣ ਇੱਕ ਹੱਥ ਨਹੀਂ ਕੱਢ ਲਈ ਇਹਨੂੰ ਐਂ ਪਾ ਦਿੰਦਾ, ਹੁਣ ਮੈਂ ਰੱਖੋ ਇੱਥੇ ਆ ਪੈ ਗਈ ਸਿੰਪਲ, ਠੀਕ ਹੈ ਜੀ, ਐਂ ਪੈ ਜਾਂਦੀ ਪੈ ਗਈ। ਇੱਧਰ ਦੇਖੋ ਜੀ ਇਹ ਆ ਗਿਆ ਕੂਲੈਂਟ ਵਾਲਾ ਟੈਂਕ, ਇੰਜਨ ਦੇ ਵਿੱਚ ਜੇ ਰੇਡੀਏਟਰ ਦੇ ਵਿੱਚ ਕੋਈ ਕੂਲੈਂਟ ਮੁੱਕਦਾ ਜਾਂ ਘੱਟ ਰਹਿੰਦਾ ਤਾਂ ਇੱਧਰ ਕੂਲੈਂਟ ਟੈਂਕ ਦੇ ਵਿੱਚੋਂ ਰੇਡੀਏਟਰ 'ਚ ਕੂਲੈਂਟ ਪੂਰਾ ਹੋ ਜੂਗਾ। ਅਤੇ ਆ ਗਿਆ ਇਹਦਾ ਟੈਬਟ ਵਾਲਾ ਕਵਰ ਆ ਗਿਆ, ਠੀਕ ਹੈ, ਟੈਬਟਾਂ ਹੁੰਦੀਆਂ ਨੇ ਨਾ ਜਿਹੜੀ ਇੰਜਨ ਦੇ ਵਿੱਚ ਉਹ ਢੱਕੀਆਂ ਗਈਆਂ ਇਹਦੇ ਨਾਲ। ਅਤੇ ਇੱਧਰ ਨੂੰ ਆ ਜਾਈਏ ਹੁਣ ਆਪਾਂ, ਅਲਟੀਨੇਟਰ ਆ ਗਿਆ ਇਹ ਜਿਹੜਾ ਬੈਟਰੀ ਨੂੰ ਚਾਰਜਰ ਕਰਦਾ ਰਹਿੰਦਾ ਨਾਲ ਨਾਲ, ਠੀਕ ਹੈ। ਅਤੇ ਇਹ ਫਰੰਟ ਸਾਈਡ ਵਾਲਾ ਫਿਊਜ਼, ਫਰੰਟ ਸਾਈਡ ਵਾਲੇ ਆ ਗਏ ਜਿਹੜੇ। ਆਹ ਢੱਕਣ ਆ ਗਿਆ ਪੀਲੇ ਰੰਗ ਦਾ ਮੁਗਲੈਲ ਵਾਲਾ, ਠੀਕ ਹੈ, ਜਦੋਂ ਆਪਾਂ ਸਰਵਿਸ ਕਰਵਾਉਣੇ ਹੁੰਦੇ ਹੈਗੇ ਸ਼ੋਰੂਮ ਦੇ ਵਿੱਚੋਂ ਇੱਥੋਂ ਦੀ ਮੁਗਲੈਲ ਪੈ ਜਾਂਦਾ, ਠੀਕ ਹੈ ਜੀ। ਅਤੇ ਆ ਗਿਆ ਇਹਦਾ ਮੁਗਲੈਲ ਫਿਲਟਰ, ਆਹ ਜਿਹੜੀਆਂ ਦੋ ਪੈਪਾਂ ਤੁਹਾਨੂੰ ਦਿਸ ਰਹੀਆਂ ਨੇ ਇਹ ਚੋਬਰੋ, ਆਹ ਪੈਪ ਤਾਂ ਹੈਗੀ ਹੈਗੀ ਕੂਲੈਂਟ ਇਹਦੇ ਰਾਹੀਂ ਅੰਦਰ ਆਉਂਦਾ। ਇਹ ਕੂਲੈਂਟ ਆ ਜਿਹੜਾ ਇਹਦੇ ਵਿੱਚ ਅੰਦਰ ਆ ਕੇ ਇਹਦੇ ਵਿੱਚ ਇਹੋ ਜਿਹਾ ਸਿਸਟਮ ਲੱਗਿਆ ਹੋਇਆ ਹੈਗਾ ਵੀ ਇਹ ਜਿਹੜਾ ਮੁਗਲੈਲ ਠੰਡਾ ਕਰਕੇ ਫਿਰ ਕੂਲੈਂਟ ਇਹਦੇ ਵਿੱਚ ਦੀ ਵਾਪਸ ਇੰਜਨ 'ਚ ਜਾ ਵੜਦਾ। ਇਹ ਗੱਲਬਾਤ ਹੈ ਜੀ, ਇੱਥੋਂ ਆਪਾਂ ਜਿਹੜਾ ਮੁਗਲੈਲ ਆ ਚੈੱਕ ਕਰ ਸਕਦੇ ਹਾਂ ਕਿੰਨਾ ਕੁ ਰਹਿ ਗਿਆ ਇਹਨੂੰ ਬਾਹਰ ਕੱਢ ਕੇ, ਸਿੰਪਲ ਤੁਹਾਨੂੰ ਪਤਾ ਹੀ ਆ। ਆਹ ਸੈਲਫ ਵਾਲਾ ਸਿਸਟਮ ਆ ਗਿਆ, ਇਹਦਾ ਸੈਲਫ ਸਿਸਟਮ ਬਹੁਤ ਛੋਟੀ ਹੈ ਜੀ, ਹੈ ਬਹੁਤ ਪਾਵਰਫੁੱਲ, ਪਰ ਜਿੰਨੀ ਛੋਟੀ ਉਨੀ ਪਾਵਰਫੁੱਲ। ਇਹ ਆ ਗਿਆ ਇਹਦਾ ਬਲੂ ਵਾਲਾ ਸਿਸਟਮ, ਆਹ ਹੁੰਦੀ ਇੱਕ ਇੰਜਨ 'ਚੋਂ ਪੈਪ, ਆਹ ਪੈਪ ਇਹਦੀ ਵੇਸਟ ਇੱਥੇ ਆ ਕੇ ਖਤਮ ਹੋ ਗਈ। ਜਦੋਂ ਆਪਾਂ ਕਹਿ ਦਈਏ ਇੰਜਨ ਖਤਮ ਹੋ ਗਿਆ, ਇੰਜਨ ਧੂੰਆਂ ਮਾਰਦਾ ਲਗਾਤਾਰ ਇੱਥੋਂ ਦੀ ਮਾਰੂਗਾ, ਠੀਕ ਹੈ ਜੀ। ਜਦੋਂ ਕੋਈ ਆਪਣੀ ਵੱਡੀ ਪ੍ਰੋਬਲਮ ਆ ਗਈ ਇਹ ਬਲੂ ਵਾਲੀ ਪਾਈਪ ਆ ਗਈ। ਹੀਟ ਗਾਰਡ ਇਹਦੇ ਲੱਗੇ ਹੋਏ ਨੇ, ਜਿਹੜੀ ਇੰਜਨ ਦੀ ਹੀਟ ਹੈ ਪਹਿਲਾਂ ਤਾਂ ਇਹਦੇ ਵਿੱਚ ਦੂਜੀ ਬਾਹਰ ਨਿਕਲ ਜਾਂਦੀ ਆ, ਜਿਹੜੇ ਇਹ ਜਾਲੀਆਂ ਲਾਈਆਂ ਹੋਈਆਂ ਨੇ, ਠੀਕ ਹੈ। ਜੇ ਜ਼ਿਆਦਾ ਹੀਟ ਆ ਤਾਂ ਹੀਟ ਵੀ ਆ ਵੀ ਰਹੀ ਹੈ ਤਾਂ ਇੰਜਨ ਵਿੱਚ ਇਹਦੀ ਹੀਟ ਗਾਰਡ
हेल्प करते हैं भी जी हीट अपने तक अपने पैरों तक ना पहुँचे। तो मैं उपर भी बैठ के दिखाऊंगा इस तरह जो हीट गार्ड है जो कंपनी ने बड़े वधिया लाए हुए ने। इधरों कुछ भी ना पता लग्या हो तो तुसी कमेंट जरूर कर सकते होंगे। तो जिहड़े फ्रंट टायर ने यह है जी 650 दे टायरों का साइज है फ्रंट। तो ये जिहड़े पिछे वाले टायर ने 16928। लो हुण आपां इहनूं बोनट नूं ला दईए। आ जा बई थल्ले, ठीक है। इस तरह सिंपल चाबी कढ़ी इहनूं इत्थों, ठीक है। तो जिहड़ा इधर देखिए ना, आपां जिहड़ी मैट है इहदा मैट कंपनी वल्लों ही आपां नूं आउंदा। होर ट्रैक्टर बहुत ट्रैक्टर ने जिहड़े आपां नूं अलग तों मैट लैके रखना पैंदा, कंपनी राहीं वधिया फिट कीता हुंदा हैगा मैट इह। तो ये ब्रेक्स आ गए, ठीक है, ऑयल ब्रेक्स आ गए, ये पावर ब्रेक जिन्हें तेल के डुबिया हुई ब्रेक कह दें हूँ, पैर वाली रेस आ गई, ये जी कि बहुत समूथ सिंपलियाँ नपी आती हैगी। हूँ आप चलीए इधर न पिछे न, ठीक है जी। सिंपल लाइटा इंडीकेटर आ गए इधर, हूँ आप पिछे जी एक पिछे वाली लाइट आ बहुत सोहनी लगी हुई है। कोई भी इंप्लीमेंट पाना लाइट का चानन सीधा इंप्लीमेंट पर जाता, तो उ सिंपल लाइटा आ गई इंडीकेटर लाइट्स। तो इधर नंबर प्लेट के उत्ते लाइट लगी हुई है। तो यदि आप हम पिछे की गल करिए, डबल डिस्ट्रीब्यूटर आ गया है, ठीक है जी। तो पिछे बड़ी सोहनी यदि लाइट लगी हुई है, जोड़ीदार ट्रैक्टर जो आप आम देखते हैं भी जो आप रात को सड़क के उत्ते जाने अपने खेत के उत्ते जो लाइट खेत के काम कर रहे होंगे ट्रैक्टर नाल लाइट तो लाइट बजती है तो बड़ी वधिया जगती है। ये तो जो डीजल टैंक आ गया जोड़ीदार का, तो डीजल के टैंक ये कपैसिटी हैगी 72 लीटर 72 लीटर डीजल आ जोड़ा आप टैंकी दे पा सकते हैं। तो इधर आप पिछों तो देखिए इधर पीटीओ वगैरह जी 540 पीटीओ के चक्कर हो गए। तो ये जी लिंक आ गई ने, लिंक बड़िया मजबूत ने, जिवें मोटा वधिया लोहा लग्या होया है, सिंपल आप कह सकते हैं। इतों की यदा सी एल पै जाता, सी एल ऑयल होंगे जो अपना लिफ्ट वाला ऑयल होंगे, लिफ्ट वाला ऑयल होंगे ये नहीं पै जाता है। लेकिन मैं तुम्हें इन बारे दसदा, कई भरावान इन बारे पता नहीं है, कई पता कई नहीं। जो तीन गलियां दिखाई हुई ने, हूँ देखो जी ये पाई हुई है कि टॉप लिंक पाई हुई है जमा थले वाली च पाई हुई है, भी यदा मतलब जो आप हलों से लाना इस ट्रैक्टर उदों जमा नीचे पा के रखो, जो उस तो भारी कोई संद चला पाना ये जिम्मे रोटावेटर मान लीए आप फिर इनू ये पा लो दो नंबर वाली च थले, तो दो नंबर वाली च उपरों भी दो नंबर की आ गई बचाले वाली कह दी आप, फिर थले तो तीजे नंबर वाली च उदों इनू टॉप लिंक न फिट करो भी जदों आप सुपर सीडर हैपी सीडर हैवी इंप्लीमेंट चलाने, ठीक है। ये चीज़ का ध्यान रख लिया करो, ठीक है। कई बार आप भुल जाते हैं, भुल होना सू बलॉग देख के गल मैं क्लीयर करती, ठीक है। चुपरो आ गई है हुण आपां इधरली साइड, इधरली साइड आप उपर देखिए जो टोल बॉक्स है यदा उपर आ गया दिता हुआ। तो इधरली साइड उही हीट गार्ड आ गए, आही मैट जिहड़ा एक ही बनिया तने आई रखता कंपनी ने, तो इहदा बोतल स्टैंड आ गया। तो चलो हुण इधरों हुण उपर चढ़ के दिखाईए तुहानू, फुटरेस्ट आ गया इत्थे धरिए पैर, आपां स्टेयरिंग नूं हत्थ पा सकते हैं, जिहड़ा अपना लैफ्ट हाथ आ इहनूं पा सकदे आ हैंगर नूं, ठीक है। तो चलो मेरे एक हाथ दे विच फोन आ इस करके मैं स्टेयरिंग नूं हाथ पा के रख लिया इत्थे पैर। लो जी बड़ी आरामदारी दे नाल मैं ट्रैक्टर दे उत्ते सीट ते बह गया जी। तो जिहड़े तो प्लेटफॉर्म देखिया पहलां तो मेरी निगाह प्लेटफॉर्म ते बज्जी बैठन सारे, प्लेटफॉर्म बहुत खुल्ला देखो इस तरह देख सकदे हो, मैं बहुत आरामदारी नाल बैठा इहदे ते। ਇਹਦਾ ਜਿਹੜਾ ਸਟੀਅਰਿੰਗ ਬਿਲਕੁਲ ਕਾਰ ਵਾਂਗੂ ਬਹੁਤ ਆਸਾਨੀ ਨਾਲ ਜਿਹੜਾ ਕੰਟਰੋਲ ਦੇ ਵਿੱਚ ਆਉਂਦਾ। ਮੈਂ ਤੁਹਾਨੂੰ ਇਹਦੇ ਮੀਟਰ ਔਨ ਕਰਕੇ ਦਿਖਾਉਣਾ, ਇਹ ਦੇਖੋ ਜਿਵੇਂ ਬਿਲਕੁਲ ਕਾਰ ਵਾਲਾ, ਹੈ ਨਾ ਕਾਰ ਵਾਲਾ ਸਿਸਟਮ। ਅਤੇ ਆ ਵੀ ਇਸ ਤਰ੍ਹਾਂ ਇੱਧਰ ਲੈਫਟ ਇੰਡੀਕੇਟਰ, ਇਸ ਤੋਂ ਰਾਈਟ ਇੰਡੀਕੇਟਰ ਜਿਹੜਾ ਔਨ ਹੋ ਗਿਆ। ਪਾਰਕਿੰਗ ਸਾਰੇ ਚਾਰੇ ਦੇ ਚਾਰੇ ਇੰਡੀਕੇਟਰ ਇੱਥੋਂ ਚੱਲ ਪਏ। तो मैं जो तुम्हें दसा सी ना भी ये जो सारे सिग्नल आते रहेंगे है जो जे सेंसर अपने लगे हुए हैं, अपने कोई इंजन के प्रॉब्लम हैगी कोई डीजल के कोई प्रॉब्लम हैगी इतने सारे सेंसर आते हैं। तो ये जेडे सारे लोगो आते रहेंगे, दोबारे दिखाने सुनने आ सारे जोड़े लोगो जाग रहे हैं।
ਬਸ ਉਹਨੂੰ ਸਿੰਪਲੀ ਪਤਾ ਲੱਗ ਜੂ ਉਹਦਾ ਨਿਸ਼ਾਨ ਹੀ ਇੱਕ ਇਹੋ ਜਿਹਾ ਆਉਂਦਾ ਵੀ ਸਿੰਪਲ ਨਿਸ਼ਾਨ ਦਿੱਤੇ ਹੋਏ ਨੇ ਵੀ ਇੱਕ ਦੇਸੀ ਬੰਦੇ ਨੂੰ ਅਨਪੜ੍ਹ ਬੰਦੇ ਨੂੰ ਵੀ ਪਤਾ ਲੱਗ ਜੂਗਾ ਵੀ ਤੇ ਇਹ ਪਾਰਕਿੰਗ 'ਚ ਖੜ੍ਹਾ ਜਦੋਂ ਆਪਾਂ ਸੜਕ 'ਤੇ ਤੋਰਨਾ ਇਹਨੂੰ ਕਰੋ ਇੱਕੋ 'ਤੇ ਜਦੋਂ ਕੋਈ ਆਪਾਂ ਜ਼ਮੀਨ ਦੇ ਵਿੱਚ ਕੋਈ ਕੰਮ ਲੈਣਾ ਹੈਵੀ ਇੰਪਲੀਮੈਂਟ ਆ ਗਿਆ ਜਿਵੇਂ ਉਦੋਂ ਕਰੋ ਐਸਟੀਡੀ 'ਤੇ ਕਿਉਂਕਿ ਜਿਹੜਾ ਆਪਣਾ ਡੀਜ਼ਲ ਆ ਇਹਦਾ ਬਹੁਤ ਬੱਚਤ ਹੁੰਦੀ ਹੈ ਜਦੋਂ ਆਪਾਂ ਇੱਕੋ 'ਤੇ ਕਰ ਲੈਂਦੇ ਹਾਂ ਠੀਕ ਹੈ ਉਦੋਂ ਬਸ ਐਸਟੀਡੀ 'ਤੇ ਨਹੀਂ ਰੱਖਣਾ ਨਹੀਂ ਫਿਰ ਨਹੀਂ ਡੀਜ਼ਲ ਦੀ ਬੱਚਤ ਹੋਣੀ ਇੱਥੇ ਰੱਖੋ ਇੱਕੋ 'ਤੇ ਇਹ ਗੱਲਬਾਤ ਹੈਗੀ ਇੱਧਰ 12 ਵੋਲਟੇਜ ਦਾ ਮੋਬਾਈਲ ਚਾਰਜਰ ਆਪਾਂ ਨੂੰ ਪੁਆਇੰਟ ਦਿੱਤਾ ਹੋਇਆ ਇੱਥੋਂ ਆਪਾਂ ਮੋਬਾਈਲ ਚਾਰਜਰ ਅਲੱਗ ਕਿਸੇ ਦੁਕਾਨ ਤੋਂ ਲੈ ਕੇ ਜਿਹੜਾ ਇਹਦੇ 'ਚ ਲਾ ਸਕਦੇ ਹਾਂ ਆਰ ਪੀ ਐੱਮ 'ਤੇ ਮਾਰੀਏ ਆਪਾਂ ਝਾਤੀ 30-3000 ਤੱਕ ਇਹ ਆਰ ਪੀ ਐੱਮ ਆ ਜਿਹੜਾ ਆਪਾਂ ਨੂੰ ਟਰੈਕਟਰ ਜਿਹੜਾ ਦੇ ਦਿੰਦਾ ਹੈਗਾ ਠੀਕ ਹੈ ਅਤੇ ਇੱਧਰ ਆ ਡੀਜ਼ਲ ਵਾਲਾ ਲੋਗੋ ਆ ਗਿਆ ਡੀਜ਼ਲ ਵਾਲਾ ਮੀਟਰ ਇੱਧਰ ਹੀਟ ਵਾਲਾ ਆ ਗਿਆ ਠੀਕ ਹੈ ਆਵੇ ਜਿਵੇਂ ਆ ਘੰਟੇ ਆ ਗਏ ਇੰਨੇ ਕੁ ਘੰਟੇ ਚੱਲਿਆ ਹੋਇਆ ਸਾਰੇ ਇਹਦੇ ਸਾਰਾ ਕੁਛ ਆ ਗਿਆ 6 ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ ਠੀਕ ਹੈ ਇੱਕ ਨਾ ਜੌਂਡੀਅਰ ਟਰੈਕਟਰ ਦੇ ਇਹਦੇ ਆਹ ਸੋਚ ਦਿੱਤੀ ਹੋਈ ਆ ਰੇਸ ਦੇ ਜਮ੍ਹਾਂ ਥੱਲੇ ਇਹਨੂੰ ਨਾ ਜੇ ਆਪਾਂ ਲਗਾਤਾਰ ਦੱਬ ਕੇ ਰੱਖਾਂਗੇ ਇੱਥੇ ਕੋਡ ਆਉਣਗੇ ਦਿਖਾਉਣਾ ਤੁਹਾਨੂੰ ਇਹਨੂੰ ਮੈਂ ਲਗਾਤਾਰ ਦੱਬੀ ਰੱਖਿਆ ਇੱਥੇ ਆਉਣਗੇ ਨਿਗਾਹ ਰੱਖਿਓ ਆ ਗਏ ਇਹ ਦੱਸਦਾ ਮੈਂ ਤੁਹਾਨੂੰ ECU PR 27.13 ਵੀ ਇਹ ਗੱਲਬਾਤ ਪਤਾ ਕੀ ਆ ਵੀ ਜਦੋਂ ਆਪਾਂ ਨੂੰ ਲੱਗਦਾ ਨਾ ਕੋਈ ਟਰੈਕਟਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਅਤੇ ਇਹਨੂੰ ਆਈ ਨੱਪ ਕੇ ਰੱਖੋ ਇਹ ਸੋਚ ਨੂੰ ਇੱਥੇ ਤੁਹਾਨੂੰ ਪ੍ਰੋਬਲਮ ਸ਼ੋਅ ਹੋ ਜੂ ECU PR ਇਹਦਾ ਮਤਲਬ ਹੈਗਾ ਵੀ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਨਵਾਂ ਟਰੈਕਟਰ ਇਹ 'ਚ ਕੋਈ ਪ੍ਰੋਬਲਮ ਹੋਣੀ ਵੀ ਨਹੀਂ ਹੈਗੀ ਅਤੇ ਇਹਨੂੰ ਦੱਬ ਕੇ ਰੱਖੋ ਬਸ ਆਹ ਸੋਚ ਨੂੰ ਜੋ ਤੁਹਾਨੂੰ ਪਤਾ ਵੀ ਕੋਈ ਇਹ 'ਚ ਪ੍ਰੋਬਲਮ ਹੋ ਸਕਦੀ ਹੈ ਇੱਥੇ ਤੁਹਾਨੂੰ ਸਿੰਪਲੀ ਕੋਈ ਅੱਖਰ ਆ ਜਾਣਗੇ ਠੀਕ ਹੈ ਕੋਈ ਕੋਡ ਆਜੂਗਾ ਸਿੰਪਲੀ ਕੋਡ ਆਜੂਗਾ ਤੁਹਾਨੂੰ ਸਮਝ ਲੱਗ ਜੂਗੀ ਬੇਫਿਕਰ ਹੋ ਜਾਓ ਠੀਕ ਹੈ ਇੱਕ ਨੋਰਮਲ ਬੰਦੇ ਨੂੰ ਦੇਸੀ ਬੰਦੇ ਨੂੰ ਵੀ ਸਮਝ ਲੱਗ ਜੂ ਉਹਦੀ ਜਿਹੜਾ ਕੋਈ ਕੋਡ ਆਊਗਾ ਜਦੋਂ ਕੋਈ ਟਰੈਕਟਰ ਦੇ ਵਿੱਚ ਪ੍ਰੋਬਲਮ ਆ ਗਈ ਤੁਸੀਂ ਇਹ ਸੋਚ ਨੱਪ ਲਈ ਜਦੋਂ ਤੁਸੀਂ ਕਿਸੇ ਸ਼ੋਰੂਮ ਵਾਲੇ ਨਾਲ ਗੱਲ ਕਰੋਗੇ ਨਾ ਫੋਨ ਲਾ ਕੇ ਵੀ ਜੀ ਸਾਡੇ ਟਰੈਕਟਰ ਦੇ ਵਿੱਚ ਪ੍ਰੋਬਲਮ ਆ ਗਈ ਉਹ ਤੁਹਾਨੂੰ ਇਹੀ ਪੁੱਛੂਗਾ ਵੀ ਜਿਹੜਾ ECU PR ਦੇ ਵਿੱਚ ਜਿਹੜਾ ਨਾਮ ਆ ਰਿਹਾ ਕੀ ਲਿਖਿਆ ਹੋਇਆ ਆਉਂਦਾ ਫਿਰ ਤੁਸੀਂ ਉਹ ਦੱਸੋਗੇ ਡੀਲਰ ਨੂੰ ਉਹਨੂੰ ਸ਼ੋਰੂਮ ਵਾਲੇ ਨੂੰ ਫਿਰ ਤੁਹਾਨੂੰ ਉਹਦੇ ਗੱਲ ਪੱਲੇ ਪਾ ਦੂ ਵੀ ਆਹ ਕਰਕੇ ਆ ਨੁਕਸਾ ਵੈਸੇ ਤੁਹਾਨੂੰ ਵੀ ਕੋਈ ਪਤਾ ਲੱਗ ਜੂ ਕੋਈ ਬਾਹਲੀ ਕੋਈ ਔਖੀ ਗੱਲ ਨਹੀਂ ਹੈਗੀ ਇਹ ਠੀਕ ਹੈ ਅਤੇ ਇੱਧਰ ਕਲੱਚ ਆ ਜਿਹੜਾ ਬੜਾ ਹੀ ਸਮੂਥ ਹੈ ਬੜਾ ਹੀ ਐਂ ਜਿਵੇਂ ਆਪਾਂ ਕਹਿ ਦਈਏ ਨਾ ਬੱਚਾ ਵੀ ਆਪਣੇ ਆਸਾਨੀ ਨਾਲ ਇਹਨੂੰ ਕਲੱਚ ਨੂੰ ਜਿਹੜਾ ਦੱਬ ਸਕਦਾ ਇੱਧਰ ਬ੍ਰੇਕ ਪਾਵਰ ਕਲੱਚ ਆ ਗਿਆ ਇਹ ਠੀਕ ਹੈ ਜੀ ਪਾਵਰ ਕਲੱਚ ਆ ਗਿਆ ਇਹ ਜੌਂਡੀਅਰ CID ਗੇਅਰ ਪ੍ਰੋ ਦਾ ਮੈਂ ਤੁਹਾਨੂੰ ਦੱਸਿਆ ਸੀ ਨਾ ਇਹ ਆਹ ਦੇਖੋ ਲਿਖਿਆ ਹੋਇਆ ਗੇਅਰ ਪ੍ਰੋ ਮਤਲਬ ਜਿਹੜੀ ਇਹ 16 ਸਪੀਡਾਂ ਦੇ ਵਿੱਚ ਜਿਹੜਾ ਟਰੈਕਟਰ ਆਇਆ ਇਹ 4 ਸਪੀਡਾਂ ਹੋ ਗਈਆਂ ਪਿੱਛੇ ਨੂੰ 12 ਸਪੀਡਾਂ ਅੱਗੇ ਨੂੰ ਠੀਕ ਹੈ 16 ਸਪੀਡਾਂ ਦੇ ਵਿੱਚ ਜਿਹੜਾ ਟਰੈਕਟਰ ਆਇਆ ਹੈਗਾ ਇਹ ਅਤੇ ਇੱਧਰ ਹੁਣ ਮੈਂ ਤੁਹਾਨੂੰ ਇੱਧਰਲੇ ਗੇਅਰ ਦੀ ਗੱਲ ਦੱਸਾਂ 1 2 3 ਸਿੰਪਲ ਇਹਦੇ 3 ਗੇਅਰ ਆ ਗਏ ਵਿਚਾਲੇ ਨਿਊਟਰਲ ਆਰ ਬੈਕ ਪੀ ਪਾਰਕਿੰਗ ਗੇਅਰ ਆ ਗਿਆ ਇਹਦੇ ਹੈਂਡ ਬ੍ਰੇਕ ਨਹੀਂ ਹੈਗਾ ਇੱਥੋਂ ਹੀ ਪਾਰਕਿੰਗ ਲੱਗ ਜਾਂਦਾ ਬਸ ਠੀਕ ਹੈ ਇੱਧਰ ਜਿਵੇਂ ਨਾ ਆਹ ਪਾਰਕਿੰਗ ਆਉਣ ਲੱਗ ਗਿਆ ਠੀਕ ਹੈ ਅਤੇ ਜਿਹੜੇ ਇੱਧਰ ਇਹ ਆ ਗਏ ਇੱਧਰ ਆ ਗਿਆ ABCD 4 ਸਪੀਡ ਆ ਗਈਆਂ ਇਹ 4 ਸਪੀਡਾਂ ਦੇ ਵਿੱਚ ਟਰੈਕਟਰ ਆ ਇੱਧਰੋਂ ਚਾਹੇ ਆਪਣਾ ਗੇਅਰ ਤੀਜਾ ਹੀ ਪਾਇਆ ਹੋਇਆ ਇੱਧਰੋਂ ਚਾਹੇ ਆਪਣਾ ਗੇਅਰ ਤੀਜਾ ਹੀ ਪਾਇਆ ਹੋਇਆ ਇੱਧਰੋਂ ਆਪਾਂ ਬੀ ਦੇ ਵਿੱਚ ਕੀਤਾ ਹੋਇਆ ਠੀਕ ਹੈ ਬੀ ਦੇ ਵਿੱਚ ਤੋਰੀ ਜਾਂਦੇ ਹਾਂ ਉਨਾ ਕੁ ਤੁਰੂ ਸੀ ਦੇ ਵਿੱਚ ਉਦੋਂ ਵੱਧ ਤੁਰੂ ਡੀ ਦੇ ਵਿੱਚ ਉਦੋਂ ਵੱਧ ਤੁਰੂ ਇੱਥੋਂ ਹੀ ਨਿਊਟਰਲ ਕਰ ਦਿਉ ਇੱਧਰੋਂ ਗੇਅਰ ਛੇੜਨ ਦੀ ਲੋੜ ਨਹੀਂ ਫਿਰ ਜਿਵੇਂ ਭਜਾਉਣਾ ਸਿੱਧੇ ਹੀ ਚਾਹੇ ਡੀ 'ਚ ਪਾ ਕੇ ਭਜਾ ਲਓ ਫੁੱਲ ਭੱਜ ਲੂਗਾ ਸੀ ਦੇ ਵਿੱਚ ਭਜਾ ਲਓ ਉਦੋਂ ਘੱਟ ਭੱਜੂ ਬੀ ਦੇ ਵਿੱਚ ਭਜਾ ਲਓਗੇ ਉਦੋਂ ਘੱਟ ਏ ਦੇ ਵਿੱਚ ਭਜਾ ਲਓਗੇ ਉਦੋਂ ਘੱਟ ਭੱਜੂਗਾ ਇੱਧਰੋਂ ਚਾਹੇ ਗੇਅਰ 13 ਪਾ ਕੇ ਛੱਡ ਦਿਉ ਫਿਰ ਲੋੜ ਨਹੀਂ ਜੀ ਬਾਅਦ 'ਚ ਚਾਹੇ ਇਹ ਗੇਅਰ ਨਾਲ ਟਰੈਕਟਰ ਨੂੰ ਕੰਟਰੋਲ ਕਰੀ ਜਾਓ ਜ਼ਿਆਦਾਤਰ ਇਹ ਰੋਡ 'ਤੇ ਵੀ ਨਜ਼ਾਰਾ ਲੈ ਸਕਦੇ ਆਪਾਂ ਇਹਦਾ ਕੀ ਗੇਅਰ ਆ ਨਾ ਜ਼ਿਆਦਾਤਰ ਇੱਧਰੋਂ ਆਪਾਂ ਤੀਜਾ ਪਾ ਕੇ ਡੀ ਪਾ ਲਿਆ ਇਹ ਜ਼ਿਆਦਾਤਰ ਰੋਡ ਲਈ ਹੋਈ ਆ ਮੇਰੇ ਹਿਸਾਬ ਨਾਲ ਬਸ ਰੋਡ ਲਈ ਇਹਨੂੰ ਆਪਾਂ ਜ਼ਿਆਦਾ ਵਰਤਦੇ ਹਾਂ ਇਹ ਅਤੇ ਜਿਹੜੇ ਇੱਧਰਲੇ ਲੀਵਰ ਆ ਗਏ ਆਪਾਂ ਇੱਧਰ ਆ ਗਏ ਹੁਣ ਇਹ ਲੀਵਰ ਆ ਨਾ ਜਿਹੜੇ PTU ਵਾਲਾ ਲੀਵਰ ਆ ਠੀਕ ਹੈ ਆਪਣਾ ਹੋਰ ਬਹੁਤ ਟਰੈਕਟਰ ਆਪਾਂ ਦੇਖੇ ਨੇ ਕਲੱਚ ਨੱਪ ਕੇ ਆ ਜਿਹੜੀ PTU ਆਨ ਹੁੰਦੀ ਹੈਗੀ ਜਿਹੜਾ PTU ਵਾਲਾ ਗੇਅਰ ਲੱਗਿਆ ਹੁੰਦਾ ਇਹ ਜਿਹੜਾ ਗੇਅਰ ਆ ਇਹ ਕਲੱਚ ਫਰੀ ਆ ਕਲੱਚ ਨੱਪਣ ਦੀ ਲੋੜ ਨਹੀਂ ਇਹਨੂੰ ਇੱਧਰੋਂ ਕਰੋ ਇੱਥੇ ਲੈ ਜਾਓ ਬਸ PTU ਆਨ ਹੋ ਜੂ PTU ਚੱਲ ਪਈ ਜਦੋਂ PTU ਚੱਲ ਪਈ ਜਿੱਥੇ 540E ਲਿਖਿਆ ਹੋਇਆ ਇੱਥੇ PTU ਦੇ ਦੁੱਗਣੇ ਚੱਕਰ ਹੋ ਗਏ ਅਤੇ ਇੱਧਰ ਇਕੱਲੇ 500 'ਤੇ ਕਰਕੇ ਇਕੱਲੇ 540 'ਤੇ ਹੋ ਗਈ ਆਮ ਹੀ ਜਿਹੜੀ ਆਮ ਟਰੈਕਟਰਾਂ ਦੇ ਵਿੱਚ PTU ਹੁੰਦੀ ਹੈ ਜਦੋਂ 540E 'ਤੇ ਕਰਤੇ ਇੱਥੇ ਜੋ ਦੁੱਗਣੇ ਹੋ ਗਏ
ਇਹਨੂੰ ਆਪਾਂ 1080 ਤੋਂ 1100 ਤੱਕ ਚੱਕਰ ਆਪਾਂ ਇਹਦੇ ਕਹਿ ਸਕਦੇ 1500 ਤੇ 500 1000 40 80 1080 ਦਾ ਸਿੱਧਾ ਹੋ ਹੀ ਗਿਆ 1080 ਤੋਂ 1100 ਚੱਕਰ ਦੇ ਵਿੱਚ ਜਿਹੜੀ ਪੀਡੀ ਉਹ ਚੱਲੂਗੀ 540 ਤੋਂ 540 ਈ ਤੇ ਇਹ ਗੱਲਬਾਤ ਹੈ ਕਿ ਜਦੋਂ ਇਹਨੂੰ ਆਪਾਂ ਰੋਕਣਾ ਫਿਰ ਵੀ ਕੋਈ ਕਲੱਚ ਨਹੀਂ ਨੱਪਣਾ ਇਹਨੂੰ ਇੱਧਰ ਨੂੰ ਕਰੋ ਇੱਥੇ ਪੀਡੀ ਉਹ ਰੁਕ ਗਈ ਡਬਲ ਪੀਡੀ ਉਹ ਵੀ ਕਹਿ ਸਕਦੇ ਇਹਨੂੰ ਆਪਾਂ ਇੱਕ ਨਾ ਜਿਹੜਾ ਨਾਲ ਇਹ ਦਿੱਤਾ ਹੋਇਆ ਪਲੱਗ ਤੁਹਾਨੂੰ ਦਿਖਾਉਣਾ ਇਹ ਦੇਖੋ ਇਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਇਹ ਸੋਚਦੇ ਹੋਣਗੇ ਆਪਣੇ ਬਹੁਤ ਵਿਊਰਸ ਜਿਹੜੇ ਵਲੋਗ ਦੇਖੀ ਜਾਂਦੇ ਨੇ ਵੀ ਕਾਹਦੇ ਵਾਲਾ ਇਹ ਹੈਗਾ ਜੀ ਆਪਣੇ ਕੈਮਰੇ ਵਾਲਾ ਜੇ ਆਪਾਂ ਪੇਟੀ ਹੁੰਦੀ ਹੈ ਜਿਹੜਾ ਆਪਣਾ ਮਿਊਜ਼ਿਕ ਸਿਸਟਮ ਹੁੰਦਾ ਵੱਡਾ ਉਹਦੇ ਮਗਰ ਕੈਮਰਾ ਲਾਉਣਾ ਤਾਂ ਇੱਥੋਂ ਕਨੈਕਸ਼ਨ ਹੋ ਜੂ ਉਸ ਨੂੰ ਹੋਰ ਕਨੈਕਸ਼ਨ ਕਰਨ ਦੀ ਲੋੜ ਨਹੀਂ ਹੈਗੀ ਅਤੇ ਇਹਨੂੰ ਆਪਾਂ ਲਾ ਦਿੱਤਾ ਅਤੇ ਜਿਹੜਾ ਆਹ ਪਲੱਗ ਆ ਗਿਆ ਇਹ ਪਿਛਲੀਆਂ ਲਾਈਟਸ ਦੇ ਪਲੱਗ ਆ ਗਏ ਠੀਕ ਹੈ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਇਹਨੂੰ ਪਲੱਗ ਨੂੰ ਵੀ ਚੈੱਕ ਕਰ ਸਕਦੇ ਹਾਂ ਇਹ ਗੇਜ ਆ ਗਈ ਆ ਜਿਹੜੀ ਫਿਊਲ ਟੈਂਕ ਦੀ ਠੀਕ ਹੈ ਜੀ ਫਿਊਲ ਟੈਂਕ ਦੀ ਗੇਜ ਆ ਗਈ ਇੱਕ ਜਿਹੜੀ ਇਹਦੀ ਸੀਟ ਆ ਨਾ ਜਿਹੜੀ ਬੜੀ ਕੰਫਰਟੇਬਲ ਆ ਬੜਾ ਜਿਵੇਂ ਲਗਜ਼ਰੀ ਕਾਰ ਵਾਂਗੂ ਮੈਨੂੰ ਫੀਲ ਹੋ ਰਿਹਾ ਠੀਕ ਹੈ ਇਹਨੂੰ ਨਾ ਆਪਾਂ ਇਹਨੂੰ ਇੱਥੇ ਚੱਕਿਆ ਐਂ ਅੱਗੇ ਨੂੰ ਆ ਜੂ ਇਹ ਆ ਗਈ ਨਾ ਅੱਗੇ ਨੂੰ ਪਿੱਛੇ ਨੂੰ ਇਹਨੂੰ ਚੱਕੋ ਉੱਪਰ ਨੂੰ ਇਹ ਐਂ ਜਾਊਗੀ ਥੋੜ੍ਹੀ ਜਿਹੀ ਜ਼ੋਰ ਨਾਲ ਜਾਂਦੀ ਆ ਇਹ ਜ਼ੋਰ ਮਾਰਨਾ ਪੈਂਦਾ ਜਦੋਂ ਪਿੱਛੇ ਨੂੰ ਭੇਜਣੀ ਆ ਜ਼ੋਰ ਮਾਰੇ ਤੋਂ ਜਾ ਵੜਦੀ ਆ ਇੱਕ ਜਿਹੜੇ ਇੱਧਰਲੀ ਸਾਈਡ ਲੀਵਰ ਆ ਗਏ ਨਾ 1 2 3 ਇਹ ਗੇਅਰ ਵਾਲੀ ਸਾਈਡ ਜਿਹੜਾ ਇਹ ਲੀਵਰ ਆ ਗਿਆ ਇਹ ਤਾਂ ਸਿਰਫ ਮੰਨ ਲਓ ਤੁਸੀਂ ਕੋਈ ਇੰਪਲੀਮੈਂਟ ਪਾਉਣਾ ਹੈਗਾ ਟਰੈਕਟਰ ਦੇ ਪਿੱਛੇ ਕੋਈ ਹਲ ਪਾਉਣਾ ਹੈ ਨਾ ਅਤੇ ਕੋਈ ਸੁਪਰ ਸੀਡਰ ਪਾਉਣਾ ਇਹਨੂੰ ਬਸ ਇੱਥੇ 6 ਤੱਕ ਇਹਦੇ ਨੰਬਰ ਦਿੱਤੇ ਹੋਏ ਨੇ ਇੱਥੋਂ ਬਸ ਚੱਕੋ 19 ਕੁ ਲਿਫਟ ਆ ਜਿਹੜੀ ਉੱਪਰ ਹੋ ਜੂਗੀ ਇਹਦੇ ਜਿਹੜੇ ਨਾਲ ਵਾਲਾ ਇਹ ਕੰਟਰੋਲਰ ਆ ਜਦੋਂ ਆਪਾਂ ਕੋਈ ਹਲ ਇਕੱਲੇ ਹਲਾਂ 'ਤੇ ਕੰਟਰੋਲ ਕਰੂਗਾ ਇਹ ਜ਼ਿਆਦਾਤਰ ਵੀ ਜਦੋਂ ਆਪਾਂ ਇਹਨੂੰ ਇੱਥੇ 3 ਅਤੇ 4 ਦੇ ਵਿਚਾਲੇ ਵਧੀਆ ਕੰਟਰੋਲ ਕਰਦਾ ਠੀਕ ਹੈ ਹਲ ਨੂੰ ਚੱਕਣਾ ਧਰਨਾ ਲਗਾਤਾਰ ਕਿਉਂਕਿ ਹਲਾਂ ਦੇ ਇੰਪਲੀਮੈਂਟ ਜਦੋਂ ਆਪਣੇ ਹਲ ਪਾਏ ਹੁੰਦੇ ਨਾ ਪਿੱਛੇ ਦੇ ਆਪਾਂ ਨੂੰ ਵਾਰੀ ਵਾਰੀ ਹਲ ਚੱਕਣੇ ਪੈਂਦੇ ਆ ਧਰਨੇ ਪੈਂਦੇ ਆ ਠੀਕ ਹੈ ਇਸ ਕਰਕੇ ਇਕੱਲੇ ਹਲਾਂ ਨੂੰ ਕੰਟਰੋਲ ਕਰਦਾ ਹੈਗਾ ਇਹ ਲੀਵਰ ਆ ਜਿਹੜਾ ਠੀਕ ਹੈ ਅਤੇ ਇੱਕ ਜਿਹੜਾ ਆ ਗਿਆ ਅਤੇ ਇਹ ਆ ਗਿਆ ਡਿਸਟ੍ਰੀਬਿਊਟਰ ਵਾਲਾ ਲੀਵਰ ਇਹਨੂੰ ਪਿੱਛੇ ਨੂੰ ਕੀਤਾ ਜਿਹੜੀ ਆਪਣੀ ਟਰਾਲੀ ਆ ਉਹ ਉੱਪਰ ਚੱਕੀ ਜਾਊਗੀ ਅਤੇ ਜਦੋਂ ਇਹਨੂੰ ਆਪਾਂ ਛੱਡਤਾ ਟਰਾਲੀ ਨੇ ਉੱਥੇ ਹੀ ਖੜ੍ਹ ਜਾਣਾ ਜਿੱਥੇ ਆਪਾਂ ਜਿੰਨੀ ਕੁ ਚੱਕੀ ਆ ਇਹਨੂੰ ਆਪਾਂ ਅੱਗੇ ਨੂੰ ਕਰਤਾ ਟਰਾਲੀ ਨੇ ਨੀਚੇ ਆ ਜਾਣਾ ਥੋੜ੍ਹਾ ਜਿਹਾ ਹੋਰ ਪਿੱਛੇ ਨੂੰ ਆ ਭੜਾਕਾ ਜਿਹਾ ਪਿਆ ਨਿੱਕਾ ਜਿਹਾ ਇੱਥੇ ਲੌਕ ਲੱਗ ਗਿਆ ਇਹਨੂੰ ਫੜ ਕੇ ਰੱਖਣ ਦੀ ਲੋੜ ਨਹੀਂ ਟਰਾਲੀ ਨੇ ਆਪਦੇ ਆਪ ਨੀਚੇ ਆ ਜਾਣਾ ਫਿਰ ਇਹਨੂੰ ਇੱਥੇ ਕਰੋ ਨੋਰਮਲ ਮੋਡ 'ਤੇ ਆ ਗਿਆ ਇਹ ਮਤਲਬ ਜਦੋਂ ਟਰਾਲੀ ਨੂੰ ਉੱਪਰ ਚੱਕਣਾ ਉਦੋਂ ਨਹੀਂ ਲੌਕ ਲੱਗਦਾ ਉਦੋਂ ਤਾਂ ਆਈਂ ਆਪਾਂ ਨੂੰ ਕਰਕੇ ਹੀ ਰੱਖਣਾ ਪਊ ਇਹ ਜਦੋਂ ਟਰਾਲੀ ਨੂੰ ਨੀਚੇ ਕਰਨਾ ਉਦੋਂ ਇੱਥੇ ਲੈ ਕੇ ਲੌਕ ਲੱਗ ਜਾਂਦਾ ਠੀਕ ਹੈ ਜੀ ਲੱਗ ਗਈ ਸਮਝ ਜਿਨ੍ਹਾਂ ਨੂੰ ਸਮਝ ਲੱਗ ਗਈ ਕਮੈਂਟ ਕਰਕੇ ਦੱਸ ਦਿਓ ਵੀ ਮੈਨੂੰ ਇਸ ਚੀਜ਼ ਦੀ ਸਮਝ ਲੱਗ ਗਈ ਠੀਕ ਹੈ ਅਤੇ ਵਲੌਗ ਬਹੁਤ ਵਧੀਆ ਸ਼ੂਟ ਹੋ ਰਿਹਾ ਮੈਂ ਤੁਹਾਨੂੰ ਨਾ ਇਕੱਲੀ ਇਕੱਲੀ ਗੱਲ ਹੈ ਜਿਹੜੀ ਕਲੀਅਰ ਕਰਨ ਦੀ ਕੋਸ਼ਿਸ਼